ਸੋ ਭਾਰਤ ਜੋੜੋ ਯਾਤਰਾ ਦੀ ਸ਼ੁਰੂਆਤ ਅੱਜ ਫਤਿਹਗੜ੍ਹ ਸਾਹਿਬ ਤੋਂ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਤੇ ਜਿੱਥੇ ਨੌਜਵਾਨਾਂ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ। ਜਾਣਦੇ ਹਾਂ ਕਿ ਔਰਤਾਂ ਦੀ ਸ਼ਮੂਲੀਅਤ ਕਿਹੋ ਜੀ ਹੈ ਤੇ ਔਰਤਾਂ ਜਿਹੜੀਆਂ ਹੈਗੀਆਂ ਨੇ ਕਿਸ ਤਰੀਕੇ ਨਾਲ ਇਸ ਭਾਰਤ ਜੋੜੋ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਾਂਗਰਸ ਦੇ ਜਿਹੜੇ ਔਰਤਾਂ ਵਿੰਗ ਦੇ ਪ੍ਰਧਾਨ ਹੈਗੇ ਨੇ ਉਹ ਮੌਜੂਦ ਨੇ। ਗੱਲਬਾਤ ਕਰਦੇ ਹਾਂ, ਤੁਸੀਂ ਕਿਵੇਂ ਦੇਖਦੇ ਹੋ ਔਰਤਾਂ ਦੀ ਕਿਸ ਤਰੀਕੇ ਦੀ ਲਾਮਬੰਦੀ ਕੀਤੀ ਗਈ ਹੈ ਭਾਰਤ ਜੋੜੋ ਯਾਤਰਾ ਨੂੰ ਲੈ ਕੇ? ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ। ਅੱਜ ਪੰਜਾਬ ਦੇ ਵਿੱਚ ਜਿਹੜੀ ਭਾਰਤ ਜੋੜੋ ਯਾਤਰਾ ਹੈ ਉਸ ਦੀ ਸ਼ੁਰੂਆਤ ਹੋ ਗਈ ਹੈ। ਔਰਤਾਂ ਦੀ ਸ਼ਮੂਲੀਅਤ ਦੀ ਗੱਲ ਕਰੀਏ ਤਾਂ ਅੱਜ ਪਹਿਲਾ ਦਿਨ ਸੀ। ਇੰਨੀ ਠੰਡ ਦੇ ਮੌਸਮ ਦੇ ਬਾਵਜੂਦ ਸਾਡੀਆਂ ਔਰਤਾਂ ਭੈਣਾਂ ਕੁਛ ਰਾਤ ਹੀ ਪਹੁੰਚ ਗਈਆਂ ਸਰਹੰਦ ਦੇ ਵਿੱਚ, ਕੁਛ 2 ਵਜੇ ਚੱਲੀਆਂ, ਕੁਛ 4 ਵਜੇ ਚੱਲੀਆਂ, ਅਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਉਹਨਾਂ ਨੇ ਸਰਹੰਦ ਵਿਖੇ ਗੁਰਦੁਆਰਾ ਸਾਹਿਬ ਵੀ ਗਈਆਂ। ਰਾਹੁਲ ਜੀ ਦੀ ਜਿਹੜੀ ਸਾਡੀ ਇੱਕ ਫਲੈਗ ਸੈਰੇਮਨੀ ਹੋਈ ਉਹਦੇ ਵਿੱਚ ਵੀ ਉਹਨਾਂ ਨੇ ਸ਼ਮੂਲੀਅਤ ਕੀਤੀ, ਅਤੇ ਹੁਣ ਵੀ ਲੰਚ ਬ੍ਰੇਕ ਹੋ ਗਈ ਹੈ, ਬੜੀ ਵੱਡੀ ਗਿਣਤੀ ਦੇ ਵਿੱਚ ਉਹ ਨਾਲ ਵੀ ਚੱਲ ਰਹੀਆਂ ਨੇ। ਸੋ ਵੱਡਾ ਯੋਗਦਾਨ ਰਹੇਗਾ ਮੇਰੀਆਂ ਭੈਣਾਂ ਦਾ ਇਸ ਭਾਰਤ ਜੋੜੋ ਯਾਤਰਾ 'ਚ। ਜਿਸ ਸੋਚ ਨੂੰ ਲੈ ਕੇ, ਜਿਸ ਟੀਚੇ ਨੂੰ ਲੈ ਕੇ ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਸੀ ਰਾਹੁਲ ਜੀ ਵੱਲੋਂ, ਕੀ ਲੱਗਦਾ ਉਹਨੂੰ ਕਿਹੋ ਜਿਹਾ ਹੁੰਗਾਰਾ ਦੇਸ਼ ਵਾਸੀ ਦੇ ਰਹੇ ਆ? ਬਹੁਤ ਵਧੀਆ ਹੁੰਗਾਰਾ ਜੀ। ਦੇਖੋ, ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਜਾਣਾ, ਪੰਜਾਬ ਤੋਂ ਬਾਅਦ ਕਸ਼ਮੀਰ ਆ ਗਿਆ। ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਪਿਛਲੀ ਸਟੇਟਸ ਦੇ ਵਿੱਚ ਕਈ ਵਾਰ ਇਹ ਵੀ ਸੁਣਨ 'ਚ ਆਇਆ ਕਿ ਬੀਜੇਪੀ ਨੇ ਕੋਸ਼ਿਸ਼ਾਂ ਵੀ ਕੀਤੀਆਂ, ਅਤੇ ਉਹਨਾਂ ਦੀ ਇਹ ਸੋਚ ਵੀ ਸੀ ਨਹੀਂ ਜੀ ਉੱਥੇ ਤਾਂ ਸਾਡੀ ਗਵਰਨਮੈਂਟ ਇਕੱਠ ਨਹੀਂ ਹੋਣੇ, ਪਰ ਬਹੁਤ ਵਧੀਆ ਤਰੀਕੇ ਦੇ ਨਾਲ ਲੋਕਾਂ ਨੇ ਹੁੰਗਾਰਾ ਦਿੱਤਾ। ਅਤੇ ਮੈਨੂੰ ਪੂਰਨ ਉਮੀਦ ਹੈ ਕਿ ਜਿਸ ਸੋਚ ਨੂੰ ਲੈ ਕੇ ਸਾਡੇ ਬਹੁਤ ਹੀ ਸੂਝਵਾਨ ਲੀਡਰ ਰਾਹੁਲ ਗਾਂਧੀ ਜੀ ਨਿਕਲੇ ਨੇ, ਕੋਈ ਇਹ ਨਹੀਂ ਕਿ ਉਹਨਾਂ ਨੂੰ ਇਕੱਲੀ ਕਾਂਗਰਸ ਦੇ ਲਈ ਗੱਲ ਕਰ ਰਹੇ ਨੇ, ਉਹ ਇਸ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਨਫ਼ਰਤ ਨੂੰ ਖਤਮ ਕਰਨ ਲਈ ਨਿਕਲੇ ਨੇ, ਲੋਕਾਂ ਦੇ ਵਿੱਚ ਆਪਸੀ ਭਾਈਚਾਰਾ ਬਣਾਉਣ ਲਈ ਨਿਕਲੇ ਨੇ। ਸਾਨੂੰ ਪੂਰਨ ਵਿਸ਼ਵਾਸ ਹੈ ਕਿ ਲੋਕ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਕੇ ਭਾਈਚਾਰਕ ਸਾਂਝ ਨੂੰ ਵਧਾਉਣਗੇ। ਕੀ ਲੱਗਦਾ ਕਿ ਜਿਹੜਾ 2024 ਦੇ ਵਿੱਚ ਮੋਦੀ ਦਾ ਬਦਲ ਪੈਦਾ ਕਰ ਸਕੂ ਕਾਂਗਰਸ? ਬਿਲਕੁਲ ਕਰੂਗੀ ਜੀ। ਸਾਨੂੰ ਦੇਖਣ ਨੂੰ ਬੜੇ ਅੱਛੇ ਜਿਹੜੇ ਸੰਕੇਤ ਹੈ ਮਿਲ ਰਹੇ ਹੈ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਜਿਹੜੀ ਸਾਡੀ ਕਾਂਗਰਸ ਦੀ ਆਉਣ ਵਾਲਾ ਟਾਈਮ ਹੈ ਵਧੀਆ ਹੋਊਗਾ। ਜਿਹੜੇ ਆਉਣ ਵਾਲੇ 2-3 ਦਿਨ ਨੇ ਉਹ ਫਿਰ ਪੰਜਾਬ ਦੇ ਵਿੱਚ ਹੀ ਨੇ, ਤੁਸੀਂ ਪੰਜਾਬ ਦੀ ਵੱਡੀ ਜ਼ਿੰਮੇਵਾਰੀ ਹੈ, ਕੀ ਕਹੋਗੇ ਜਿਹੜੀਆਂ ਔਰਤਾਂ ਵਰਕਰ ਜਿਹੜੀਆਂ ਹੈਗੀਆਂ ਨੇ ਕਾਂਗਰਸ ਨਾਲ ਜੁੜੀਆਂ ਹੋਈਆਂ ਉਹਨਾਂ ਨੂੰ? ਬਿਲਕੁਲ ਜੀ, ਹੁਣ ਵੀ ਸਾਰੀਆਂ ਕੋਈ ਨਹੀਂ ਦੇਖ ਰਿਹਾ, ਸਾਡੀਆਂ ਕੁਛ ਕਾਫੀ ਏਜ ਦੀਆਂ ਮੇਰੀਆਂ ਮਾਤਾਵਾਂ ਵੀ ਨਾਲ ਚੱਲ ਰਹੀਆਂ ਨੇ, ਮੈਨੂੰ ਬਹੁਤ ਖੁਸ਼ੀ ਹੈ। ਅਤੇ ਕੱਲ੍ਹ ਨੂੰ ਵੀ ਸਾਡਾ ਲੁਧਿਆਣੇ ਜਿਹੜਾ ਹੈ ਬੜਾ ਅੱਛਾ ਲੇਡੀਜ਼ ਨੇ ਫਿਰ ਪ੍ਰੋਗਰਾਮ ਰੱਖਿਆ, ਹਰ ਰੋਜ਼ ਲੇਡੀਜ਼ ਦੇ ਪ੍ਰੋਗਰਾਮ ਇੱਦਾਂ ਹੀ ਸਾਰੇ ਜ਼ਿਲ੍ਹਿਆਂ 'ਚ ਚੱਲ ਰਹੇ। ਸੀਨੀਅਰ ਲੇਡੀਜ਼ ਨੇ ਜਦੋਂ ਤੁਹਾਨੂੰ ਇੱਕ ਛੋਟੇ ਵਰਕਰ ਨੂੰ ਇੱਕ ਪ੍ਰਧਾਨ ਬਣਿਆ ਦੇਖਦੇ ਨੇ ਤਾਂ ਕੀ ਫੀਲ ਹੁੰਦਾ? ਨਹੀਂ ਜੀ, ਮੈਂ ਤਾਂ ਗ੍ਰਾਸਰੂਟ ਤੋਂ ਕੰਮ ਕਰਦੀ ਆ ਰਹੀ ਹਾਂ। ਪਹਿਲਾਂ ਮੈਂ ਜ਼ਿਲ੍ਹਾ ਪਰਿਸ਼ਦ ਦੀ 26 ਸਾਲ ਦੀ ਉਮਰ ਦੇ ਵਿੱਚ ਚੇਅਰਪਰਸਨ ਬਣ ਗਈ ਸੀ। ਉਸ ਤੋਂ ਬਾਅਦ ਮੈਂ 2018 ਦੇ ਵਿੱਚ ਫਿਰ ਸੋਸ਼ਲ ਵੈਲਫੇਅਰ ਬੋਰਡ ਦੀ ਚੇਅਰਪਰਸਨ ਬਣੀ। ਸੋ ਮੇਰਾ ਪਿਛੋਕੜ ਜਿਹੜਾ ਹੈ, ਮੇਰੇ ਪੇਕਾ ਪਰਿਵਾਰ, ਮੇਰਾ ਸਹੁਰਾ ਪਰਿਵਾਰ ਸਾਰੇ ਕਾਂਗਰਸ ਨਾਲ ਜੁੜੇ ਨੇ। ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਮੇਰੇ ਹਸਬੈਂਡ ਯੂਥ 'ਚ 12-13 ਸਾਲ ਪ੍ਰਧਾਨ ਰਹੇ ਦਿਹਾਤੀ ਦੇ ਪਟਿਆਲਾ ਦੇ। ਸੋ ਘਰ ਦੇ ਵਿੱਚ ਪੋਲੀਟਿਕਸ ਦੇਖੀ ਹੈ ਬਚਪਨ ਤੋਂ, ਪੌੜੀ ਪੌੜੀ ਚੜ੍ਹ ਰਹੇ ਹਾਂ, ਅਤੇ ਵਾਹਿਗੁਰੂ ਕਰੇ ਜੋ ਸਾਡਾ ਟੀਚਾ ਅਸੀਂ ਉਸ 'ਤੇ ਪਹੁੰਚ ਸਕੀਏ। ਸੋ ਜਦੋਂ ਗੁਰਸ਼ਰਨ ਕੌਰ ਜੀ ਗੱਲਬਾਤ ਕਰ ਰਹੇ ਸੀ ਤਾਂ ਇੱਕ ਭਾਰਤ ਜੋੜੋ ਯਾਤਰਾ ਦੇ ਵਿੱਚ ਸ਼ਾਮਲ ਹੋਇਆ, ਤੁਸੀਂ ਕਿਹੜੀ ਜਗ੍ਹਾ ਤੋਂ ਸ਼ਾਮਲ ਹੋਏ? ਬਾਬਾ ਜੀ, ਮੈਂ ਕੰਨਿਆ ਕੁਮਾਰੀ ਸੇ ਲੈ ਕੇ ਆਜ ਪੰਜਾਬ ਤੱਕ ਮੈਂ ਭਾਰਤ ਜੋੜੋ ਯਾਤਰਾ ਮੇਂ ਸ਼ਾਮਿਲ ਹੋ। ਜੋ ਇਸ ਜੋ ਪਗੜੀ ਜੋ ਭਾਰਤ ਯਾਤਰੀ ਹੋ, ਇਸ ਪੰਜਾਬ ਕੀ ਜਨਤਾ ਕੋ ਦੇਖਣੇ ਕੇ ਬਾਅਦ ਮੈਂ ਇਤਨਾ ਬੜਾ ਅਭਿਮਾਨ ਉਤਪੰਨ ਹੋ ਰਹਾ ਹੈ ਕਿ ਜਬ ਭਾਰਤ ਜੋ ਭਾਰਤ ਕੇ ਕਿਸਾਨ ਜੋ 3 ਕਾਲੇ ਕਾਨੂੰਨ ਸੇ ਪੀੜਿਤ ਹੋ ਚੁੱਕੇ ਥੇ, ਕਮ ਸੇ ਕਮ 1 ਸਾਲ ਤੱਕ ਜੋ ਹਿੰਦੁਸਤਾਨ ਕਾ ਕਿਸਾਨ ਟਿਕਰੀ ਬਾਰਡਰ ਪੇ, ਸੰਘੂ ਬਾਰਡਰ ਪੇ, ਗਾਜ਼ੀਪੁਰ ਬਾਰਡਰ ਪੇ ਬੈਠਾ ਥਾ, ਤੋ ਉਸ ਬਾਰਡਰ ਪੇ ਬੈਠਨੇ ਕੇ ਬਾਅਦ ਜੋ ਹਿੰਦੁਸਤਾਨ ਕੇ ਇਤਨੇ ਵੀ 140 ਕਰੋੜ ਜਨਤਾ ਮੇਂ ਜੋ ਨੰਬਰ 1 ਪਾਠ ਰਹਾ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੇਕਿਨ ਇਤਨਾ ਯਾਦ ਆਤਾ ਕਿ ਇਸ ਪਵਿੱਤਰ ਧਰਤੀ ਕੇ ਉੱਪਰ ਕਿਸੇ ਨੇ ਹਿੰਦੁਸਤਾਨ ਕੇ ਕਿਸਾਨ ਕੋ ਬਚਾ ਨਹੀਂ ਸਕਾ, ਯਾਨੀ ਕਿ ਹਿੰਦੁਸਤਾਨ ਕੋ ਇਸ ਬਚਾ ਨਹੀਂ ਸਕਾ ਇਸ ਅੰਬਾਨੀ, ਅਡਾਨੀ ਔਰ ਦੇਸ਼ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, 1 ਨੰਬਰ ਕੇ ਜੁਮਲੇਬਾਜ਼। ਤੋ ਅਪਨ ਤੋ ਸਾਰਾ ਹਿੰਦੁਸਤਾਨ ਦੇਖਤੇ ਗਿਆ ਤੋ ਕਿਸਾਨ ਕੇ 3 ਕਾਨੂੰਨ ਜੋ ਕਿਸ ਢੰਗ ਸੇ ਪਾਰਲੀਮੈਂਟ ਮੇਂ 303 ਪਾਰਲੀਮੈਂਟੇਰੀਅਨ ਅਮਲ ਮੇਂ ਲਾਏ ਹੈ, ਔਰ ਉਨਕੀ ਫਸਲ ਜੋ ਹੋ ਰਹੀ ਹੈ ਕਿਸਾਨ ਕੀ, ਉਸ ਫਸਲ ਕੋ ਕੈਸਾ ਚੀਪੈਸਟ ਰੇਟ ਮੇਂ ਖਰੀਦ ਕੇ, ਜੋ ਚੀਪੈਸਟ ਰੇਟ ਮੇਂ ਖਰੀਦਾ ਔਰ ਮਹਿੰਗੇ ਰੇਟ ਮੇਂ ਬਾਹਰ ਭੇਜ ਦਿਆ,
तो ऐसी कमाई कर रहा था, तो एक साल 8 महीने तक इस तरह आंदोलन चला है किसान का, तो इसमें 800 लोग मर चुके हैं। सो इट इज वेरी पिटी। तो इसमें तारीफ की बात है कि वाहे गुरु जी जो इस हिंदुस्तान के किसान को बचाए और इस हिंदुस्तान के धरती को भी बचाए। वी आर वेरी प्राउड ऑफ दिस। ओके, थैंक यू वेरी मच। यू हैव गिवन चांस टू थैंक यू सो मच। सो असी गुरशरण कौर रधावा दी हुणा गलबात कीती है, ते उन्होंने अपने पक्ष जिहड़ा उह रखे है कि किस तरीके नाल औरतां दी लामबंदी जिहड़ी है इत्थे हो रही है। तुसी डेरो दा अनम्यूट दे नाल मिलदे हो, इजाजत, धन्नवाद।